ਓਏ ਖੰਭ ਪੂਰੇ ਨਹੀਂ ਕਰ ਗਈਆਂ ਹਨਾ ਆਹੋ ਲੈ ਹੁਣ ਗੰਜੀ ਨਹੀਂ ਲੱਗੇ ਕਰੇਗੀ ਹਾਂ ਹੁਣ ਗੰਜੀ ਨਹੀਂ ਲੱਗੇ ਕਰੇਗੀ ਕਿੰਨੀਆਂ ਕੁ ਪੇਟੀਆਂ ਡੇਲੀ ਦੀਆਂ ਨਿਕਲਣੀਆਂ ਮਤਲਬ ਇੱਕ ਫਿਰ 2 ਬਾਲਟੀਆਂ ਨਿਕਲ ਆਉਂਦੀਆਂ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਅੰਡੇ ਸਾਡੀ ਬਾਲਟੀ ਆ ਹੋਈ ਗਈ ਅੰਡਾ ਵੀ ਛੋਟਾ ਹੈ ਨਾ ਕੰਮ ਸ਼ੁਰੂ ਹੋਇਆ